पूरे वर्ल्ड में साढ़े इस प्रोग्राम तारे आखते नू वेख रहे साढ़े सारे वीर साढ़िया सारिया भैणा दे साढ़े बुजुर्गों का बहुत बहुत स्वागत है। तो तुम सारिया नू प्यार भरी नमस्कार। सो अठवें भाव असी गल करते हैं केतु की। जो केतु अठवें भाव के हो जातक जोड़ा खेड के अपने कामों के बहुत वधिया होंदा है, धन बहुत कमा सकता है खेड तो, लेकिन अशुभ स्थिति के हो धन हानि फिर घटना तो परिवारिक कष्ट भी मिल सकते हैं। नौवें भाव के जो केतु बैठा हो अचानक एक्सीडेंट्स हानि इस तो तुम बच सकते हो। पुत्र की प्राप्ति होगी, धार्मिक काम होंगे, चंगा नाम होगा। माड़ी स्थिति के यात्रा हानि दे सकती है, नुकसान दे सकती है, रोग हो सकता है, तो परिवारिक सुख के कमी हो सकती है। दसवें भाव के जे केतु बैठा तो तुम अमीर होवोगे, साहसी निडर ते बुद्धिमान होंगे, दुश्मनों के उत्ते तुसी जित हासिल करोगे, बहुत ज़्यादा घूमया करोगे। सो मान सन्मान भी बहुत ज़्यादा मिल सकता है, लेकिन माड़ी स्थिति के चंगी पदवी नहीं मिलेगी, सन्मान के हानि हो सकती है, कष्ट आ सकते हैं, पिता तो सुख नहीं मिलेगा। ग्यारहवें भाव के जे केतु बैठा तो तुम धनवान होवोगे, सफल होवोगे, भाग्यवान होवोगे, अशुभ स्थिति के नुकसान हो सकता है, अनुकूल मौके घट मिलेंगे, संतान के कमी आ सकती है, मित्र धोखा दे सकते हैं, थोड़े सुपने पूरे नहीं होंगे। बारहवें भाव के जे केतु बैठा तो थोड़ा व्यापार सफल होगा, सो तुसी गुणवान होवोगे, होर गुप्त विद्यावान की पूजा करोगे, कई जातक सन्यासी भी बन सकते हैं, चंगी वाणी हो सकती है, ते विद्या प्राप्ति हो सकती है। अशुभ स्थिति दे विच रोग, मानसिक तनाव, गुप्त शत्रु, जेल यात्रा हो सकती है। सो कर्म पापी हो सकते हैं। जे केतु केंद्र त्रिकोण या आमदनी के स्थान के शुभ अवस्था के होकर लग्नेश भाग्यश या कर्मेश के नाल युति बनाता है तो अपनी दशा अंतर दशा के प्रारंभ यानी कि शुरू के शुभ फल दे सकता है। सो इस दशा के जातक को घट मिलने के नाल भी बहुत सारा धन मिलता है, पशु धन तो लाभ मिलता, भूमि लाभ आदि कमाता है, तो दशा के अंत के अशुभ फल भी प्रदान करता है। ज्योतिष बड़ी ही कैलकुलेटेड साइंस है। साढ़े को कुछ महीनों पहला एक बच्ची आई जिन्हें अपने भरा का टेवा दिखाया सीगा कि भरा बहुत खिंचता, बहुत लड़ता, हर टाइम जड़ा चीज़ा चला चला के मारता। असी टेवा देखिया सिर्फ नज़र लगी हुई सी, असी उन्होंने अपनी नज़र रक्षा कवच पुआया, धूनी दिती, तो कुछ दिन पहला ही बच्ची ने दोबारा आके सानू दस्या कि हुण उहदा भरा बहुत ही शांत रहिंदा, घरे किसी नाल नहीं लड़ता, तो अच्छे रिजल्ट उन्होंने मिल रहे हैं। सो इदां ही तुसी भी लाभ हासिल कर सकते हो। पीसी हुई हल्दी नूं जे आपां तिलां दे तेल दे विच मिला के उहदे नाल शरीर दी मालिश करदे हां ते कोई भी चमड़ी दा रोग साडे शरीर नूं नहीं हो सकदा। अज वास्तु दे विच गल करदे हां टॉयलेट्स दी। पुराने समय दे विच टॉयलेट्स दी व्यवस्था मुख भवन तों बाहर कीती जांदी सी, उहनूं चार दीवारी दे अंदर मुख भवन तों जड़ा है अलग करके उत्तर पश्चिम यानी कि वाव्य क्षेत्र दे विच बनाने की सिफारिश मानक वास्तु ग्रंथा दे विच की गई है। किसी भी हालत दे विच टॉयलेट भवन के ब्रह्म स्थान दे विच यानी कि घर के सेंटर दे विच बिल्कुल नहीं बनाना चाहिए। सो इहदे नाल नाल कभी भी उत्तर पूर्व या फिर मध्य उत्तर नूं भी असी कुबेर ते इंद्र का क्षेत्र मानते हैं, इसलिए ईशान बृहस्पति का खेत्र ते कुबेर ते इंद्र का कट्ठा खेतर होने के कारण उत्थे भी असी टॉयलेट बिल्कुल नहीं बना सकते। सो मानक वास्तु ग्रंथा दे विच कहा गया कि जिस घर के ईशान दे विच टॉयलेट होंदी है उस घर की आर्थिक स्थिति हौली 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 खराब होनी शुरू हो जाती है, तो उस घर के कला कलेश का कभी अंत नहीं होंदा। सो प्यारे दर्शकों तुसी अपना नक्शा लिया के सानू चेक करवा सकते हो कि थोड़े घर दी टॉयलेट सही जगह पर बनिया या नहीं बनिया, नहीं तो बिना तोड़े फोड़े छोटे मोटे उपाय करा के असी तुहानू सुजेस्ट कर सकते हैं कि किदां तुसी उहदी स्थिति वधिया कर सकते हो। मेरी मम्मा अक्सर बीमार रहिंदे सी, ते मैं सुखविंदर जी का प्रोग्राम देखिया, ते मैं मम्मा नूं उत्थे लै के गए, ते उन्हां दी एकदम कंडीशन ठीक हो गई है, बस इक्को वारी लै के गए हां। 13 मुखी रुद्राक्ष की गल करते हैं जिसके देवता कामदेव हैगे ने, इहनूं इंद्र की संज्ञा दित्ती गई है, यह जिहड़ा काम ते रस रसायन की सिद्धि प्रदान करने वाला ते सारियां ही कामनावां नूं पूरी करने वाला है। 13 मुखी रुद्राक्ष नूं सोमवार के दिन सवेरे सवेरे यथाविधि स्नान करवाने तों बाद भगवान के सामने रखो, फिर ओम ई या आप ओम मंत्र का जाप करके काले धागे दे विच गुंथ के गले दे विच इहनूं पा सकते हैं। रुद्राक्ष च बहुत ज़्यादा पावर होंदी है,
ਸੋ ਆਮ ਰੁਦਰਾਕਸ਼ ਜਿਹੜਾ ਸਿਰਫ 350 ਤੋਂ ਸਟਾਰਟ ਹੋ ਜਾਂਦਾ ਜਿਹਨੂੰ ਪਾਉਣ ਦੇ ਨਾਲ ਤੁਹਾਨੂੰ ਆਤਮ ਵਿਸ਼ਵਾਸ ਵੀ ਬਣਦਾ ਹੈ ਤੁਹਾਨੂੰ ਕਨਸੈਂਟ੍ਰੇਸ਼ਨ ਵੀ ਬਣਦੀ ਹੈ ਖਾਸ ਤੌਰ ਤੇ ਅਸੀਂ ਤਿਆਰ ਕੀਤੇ ਹੈ ਸਟੂਡੈਂਟਸ ਦੇ ਲਈ ਸਰਸਵਤੀ ਰੁਦਰਾਕਸ਼ ਕਵਚ ਜਿਨ੍ਹਾਂ ਦੇ ਵਿੱਚ 3 ਰੁਦਰਾਕਸ਼ ਲੱਗੇ ਹੁੰਦੇ ਆ ਜਿਨ੍ਹਾਂ ਨੂੰ ਪਾ ਕੇ ਜਿੰਨੇ ਵੀ ਬੱਚੇ ਪੜ੍ਹਾਈ ਦੇ ਵਿੱਚ ਅੱਛੇ ਰਿਜ਼ਲਟਸ ਲੈਣਾ ਚਾਹੁੰਦੇ ਆ ਜਿੱਦਾਂ ਅੱਜ ਕੱਲ੍ਹ ਐਗਜ਼ਾਮਸ ਵੀ ਕਈਆਂ ਦੇ ਚੱਲ ਰਹੇ ਆ ਸੋ ਬੱਚੇ ਸਾਡੇ ਤੋਂ ਲੈ ਸਕਦੇ ਆ ਸਿਰਫ 550 ਰੁਪਏ ਤੋਂ ਸਾਡੇ ਕੋਲੋਂ ਸਟਾਰਟ ਹੋ ਜਾਂਦਾ ਹੈ ਅੱਜ ਅਸੀਂ ਬੇਰੋਜ਼ਗਾਰਾਂ ਦੇ ਲਈ ਇੱਕ ਟੋਟਕਾ ਦੱਸਣ ਜਾ ਰਹੇ ਹਾਂ ਕਿ ਹਰੇਕ ਸੋਮਵਾਰ ਨੂੰ ਥੋੜ੍ਹਾ ਜਿਹਾ ਸਾਦਾ ਨਮਕ ਲੈ ਕੇ ਉਹਨੂੰ 21 ਵਾਰੀ ਆਪਣੇ ਸਿਰ ਤੋਂ ਵਾਰ ਕੇ ਘਰ ਤੋਂ ਦੂਰ ਸੁੱਟ ਦਿਓ ਫਿਰ ਤੁਸੀਂ ਜਿਹੜਾ ਇੱਕ ਬੇਦਾਗ ਨਿੰਬੂ ਲੈ ਕੇ ਉਹਦੇ 13 ਵਾਰੀ ਸਿਰ ਤੋਂ ਉਹਨੂੰ ਤੁਸੀਂ ਵਾਰ ਕੇ ਉਹਦੇ 4 ਪੀਸਿਸ ਕਰਕੇ ਕਿਸੇ ਚੁਰਾਹੇ ਦੇ ਵਿੱਚ ਹਰ ਡਾਇਰੈਕਸ਼ਨ ਦੇ ਵਿੱਚ ਇੱਕ ਇੱਕ ਟੁਕੜਾ ਸੁੱਟ ਦਿਓ ਸੋ ਇਹ ਕ੍ਰਮ ਜਿਹੜਾ 31 ਸੋਮਵਾਰ ਤੱਕ ਕਰੋ ਉਦੋਂ ਪਹਿਲਾਂ ਨੌਕਰੀ ਵੀ ਮਿਲ ਜੂਗੀ ਤਦ ਤੱਕ ਤੁਸੀਂ ਨੌਕਰੀ ਦੇ ਵਿੱਚ ਬਹੁਤ ਜ਼ਿਆਦਾ ਸੋਲਿਡਲੀ ਸਥਾਪਿਤ ਵੀ ਹੋ ਜਾਓਗੇ ਅੱਜ ਗੱਲ ਕਰਦੇ ਹਾਂ ਜੀ ਸਿੰਘ ਲਗਨ ਦੀ ਕੁੰਡਲੀ ਤੇ ਨਾਲ ਨਾਲ ਹੀਰਾ ਪਾਉਣ ਦੇ ਬਾਰੇ ਜੇ ਲਗਨ ਦੇ ਵਿੱਚ ਸ਼ੁੱਕਰ ਹੋਵੇ ਤਾਂ ਇਨਸਾਨ ਦਾ ਚਿਹਰਾ ਆਕਰਸ਼ਕ ਹੁੰਦਾ ਹੈ ਬਹੁਤ ਜਲਦੀ ਵਿਆਹ ਹੁੰਦਾ ਹੈ ਇਸਤਰੀ ਸੁੱਖ ਕੰਮਾਂ ਦੇ ਵਿੱਚ ਸਫਲਤਾ ਹੁੰਦੀ ਹੈ ਸੋ ਸ਼ੁੱਕਰ ਦੀ ਮਹਾਦਸ਼ਾ ਅੰਤਰ ਦਸ਼ਾ ਦੇ ਉਤਰਾਰਧ ਯਾਨੀ ਕਿ ਪਹਿਲੇ ਸਮੇਂ ਦੇ ਵਿੱਚ ਹੀਰਾ ਧਾਰਨ ਕਰਨਾ ਬਹੁਤ ਜ਼ਿਆਦਾ ਫਾਇਦੇਮੰਦ ਹੋ ਸਕਦਾ ਹੈ ਦੂਜੇ ਭਾਵ ਦੇ ਵਿੱਚ ਜੇ ਸ਼ੁੱਕਰ ਬੈਠਾ ਹੋਵੇ ਸਿੰਘ ਲਗਨ ਦੀ ਕੁੰਡਲੀ ਦੇ ਵਿੱਚ ਤਾਂ ਨੀਚ ਰਾਸ਼ੀਗਤ ਹੋਣ ਦੇ ਕਾਰਨ ਅਸ਼ੁਭ ਫਲਦਾਇਕ ਹੁੰਦਾ ਹੈ ਸੋ ਕੰਮਾਂ ਦੇ ਵਿੱਚ ਹਾਨੀ ਤੇ ਮਾਨ ਸਨਮਾਨ ਦੇ ਵਿੱਚ ਜਿਹੜਾ ਹੈ ਕਮੀ ਦੇ ਯੋਗ ਬਣਦੇ ਆ ਲੇਕਿਨ ਜੇ ਸ਼ੁੱਕਰ ਸੂਰਜ ਦੇ ਨਾਲ ਅਸਤ ਹੋਵੇ ਤਾਂ ਲਾਭਕਾਰੀ ਰਹਿੰਦਾ ਹੀਰਾ ਰਤਨ ਧਾਰਨ ਨਾ ਕਰਿਓ ਸੋ ਤੀਜੇ ਭਾਵ ਦਾ ਸ਼ੁੱਕਰ ਜਿਹੜਾ ਹੈ ਸਿੰਘ ਲਗਨ ਵਾਲਿਆਂ ਦੇ ਲਈ ਆਪਣੀ ਰਾਸ਼ੀ ਦੇ ਵਿੱਚ ਹੋਣ ਦੇ ਕਾਰਨ ਜਿਹੜਾ ਇਸਤਰੀ ਸੁੱਖ ਪਰਾਕਰਮ ਦੇ ਵਿੱਚ ਵਾਧਾ ਤੇ ਯਾਤਰਾ ਕਾਰਕ ਹੁੰਦਾ ਹੈ ਸ਼ੁੱਕਰ ਦੀ ਮਹਾਦਸ਼ਾ ਅੰਤਰ ਦਸ਼ਾ ਦੇ ਵਿੱਚ ਹੀਰਾ ਰਤਨ ਧਾਰਨ ਕਰ ਸਕਦੇ ਹਨ ਸੋ ਚੌਥੇ ਭਾਵ ਦਾ ਸ਼ੁੱਕਰ ਜਿਹੜਾ ਕਾਰਕ ਸਥਾਨ ਦੇ ਵਿੱਚ ਸੁੱਖ ਸਾਧਨ ਮਕਾਨ ਵਾਹਨ ਆਦਿ ਐਸੀ ਹਾਲਤ ਦੇ ਵਿੱਚ ਹੋਣ ਦੇ ਕਾਰਨ ਜਿਹੜਾ 7ਵੇਂ ਭਾਵ ਯਾਨੀ ਕਿ ਆਪਣੀ ਰਾਸ਼ੀ ਦੇ ਉੱਤੇ ਦ੍ਰਿਸ਼ਟੀ ਹੋਣ ਦੇ ਕਾਰਨ ਸ਼ੁਭ ਫਲਦਾਇਕ ਹੋ ਜਾਂਦਾ ਹੈ ਸ਼ੁੱਕਰ ਦੀ ਦਸ਼ਾ ਦੇ ਪਹਿਲਾ ਪਾਠ ਜਿਹੜਾ ਉਤਰਾਰਧ ਹੈ ਉਹਦੇ ਵਿੱਚ ਹੀਰਾ ਰਤਨ ਲਾਭਕਾਰੀ ਰਹਿੰਦਾ ਹੈ ਸੋ 5ਵੇਂ ਸ਼ੁੱਕਰ ਜਦੋਂ ਹੈ 10ਵੇਂ ਭਾਵ ਦੇ ਨਾਲ ਜਿਹੜਾ ਹੈ ਅਸਮਸਤ ਹੋਣ ਦੇ ਕਾਰਨ ਤੇ ਸ਼ਤਰੂ ਰਾਸ਼ੀਗਤ ਹੋਣ ਦੇ ਕਾਰਨ ਘੱਟ ਪ੍ਰਭਾਵੀ ਹੁੰਦਾ ਹੈ ਫਿਰ 6ਵੇਂ ਸ਼ੁੱਕਰ ਜਿਹੜਾ ਕੰਮਾਂ ਦੇ ਵਿੱਚ ਮਿਹਨਤ ਤੇ ਖਰਚਿਆਂ ਦਾ ਕਾਰਕ ਹੁੰਦਾ ਹੈ ਮੈਡੀਕਲ ਇੰਸ਼ੋਰੈਂਸ ਪੁਲਿਸ ਕੋਰਟ ਆਦਿ ਦੇ ਵਿੱਚ ਸਫਲਤਾ ਕਾਰਕ ਹੁੰਦਾ ਹੈ ਪਰਾਮਰਸ਼ ਦੇ ਮੁਤਾਬਿਕ ਹੀਰਾ ਰਤਨ ਧਾਰਨ ਕੀਤਾ ਜਾ ਸਕਦਾ ਹੈ 7ਵੇਂ ਸ਼ੁੱਕਰ ਮਿੱਤਰ ਰਾਸ਼ੀ ਦਾ ਹੋਣ ਦੇ ਕਾਰਨ ਜਿਹੜਾ ਸ਼ੁਭ ਫਲਪ੍ਰਦ ਹੁੰਦਾ ਹੈ ਸੋ ਬਹੁਤ ਜਲਦੀ ਵਿਆਹ ਦੇ ਯੋਗ ਬਣਦੇ ਆ ਆਕਰਸ਼ਕ ਵਿਅਕਤੀਤਵ ਹੁੰਦਾ ਇਨਸਾਨ ਦਾ ਕੰਮਾਂ ਦੇ ਵਿੱਚ ਸਫਲਤਾ ਹਾਸਲ ਹੁੰਦੀ ਹੈ ਸ਼ੁੱਕਰ ਦੀ ਦਸ਼ਾ ਦੇ ਉਤਰਾਰ ਦੇ ਵਿੱਚ ਹੀਰਾ ਧਾਰਨ ਕਰਨਾ ਲਾਭਕਾਰੀ ਹੋ ਜਾਂਦਾ ਹੈ ਮੇਸ਼ ਯਾਨੀ ਕਿ ਏਰਿਸ ਰਾਸ਼ੀ ਵਾਲਿਆਂ ਦੇ ਲਈ ਅੱਜ ਜਿਹੜਾ ਸਿਗਨੇਚਰਸ ਬਹੁਤ ਸੋਚ ਸਮਝ ਕੇ ਕਰਨੇ ਜ਼ਰੂਰੀ ਹੈਗੇ ਆ ਵ੍ਰਿਸ਼ ਯਾਨੀ ਕਿ ਟੌਰਸ ਰਾਸ਼ੀ ਵਾਲੇ ਤੁਹਾਡੇ ਪਿਤਾ ਜੀ ਦੇ ਨਾਲ ਅੱਜ ਤੁਹਾਡੀ ਬਹਿਸ ਹੋ ਸਕਦੀ ਹੈ ਧਿਆਨ ਰੱਖਿਓ ਕਿ ਉਹਨਾਂ ਦਾ ਅਪਮਾਨ ਬਿਲਕੁਲ ਨਾ ਹੋਵੇ ਮੈਥੋਂ ਯਾਨੀ ਕਿ ਜੈਮਨੀ ਰਾਸ਼ੀ ਵਾਲੇ ਭੱਜਦੌੜ ਭਰਿਆ ਦਿਨ ਹੈ ਲੇਕਿਨ ਫਿਰ ਵੀ ਅੱਜ ਜਿਹੜਾ ਕਿਸਮਤ ਤੁਹਾਨੂੰ ਬਹੁਤ ਸਾਥ ਦੇਵੇਗੀ ਕਰਕ ਯਾਨੀ ਕੈਂਸਰ ਰਾਸ਼ੀ ਵਾਲੇ ਸਟੱਡੀ ਦੇ ਵਿੱਚ ਬਹੁਤ ਵਧੀਆ ਕੰਸੈਂਟਰੇਸ਼ਨ ਬਣ ਸਕਦੀ ਹੈ ਸਿੰਘ ਯਾਨੀ ਲੀਓ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਜਿਹੜਾ ਹੈਗਾ ਥੋੜ੍ਹਾ ਤੁਹਾਨੂੰ ਕੇਅਰਫੁਲ ਰਹਿਣਾ ਪਏਗਾ ਨਸ਼ੇ ਬਿਲਕੁਲ ਨਾ ਕਰੀਓ ਨਹੀਂ ਤਾਂ ਬਹੁਤ ਜ਼ਬਰਦਸਤ ਸੱਟ ਲੱਗੂਗੀ ਕਹਿੰਦੇ ਯਾਨੀ ਕਿ ਵਰਗੋ ਰਾਸ਼ੀ ਵਾਲੇ ਧਨ ਉਧਾਰ ਕਿਸੇ ਨੂੰ ਨਾ ਦੇਣ ਨਹੀਂ ਤਾਂ ਡੁੱਬ ਸਕਦਾ ਹੈ ਤੁਹਾਡਾ ਯਾਨੀ ਲਿਬਰਾ ਰਾਸ਼ੀ ਵਾਲੇ ਮਨ ਚਾਹੇ ਸਟੱਡੀ ਕੋਰਸਿਸ ਦੇ ਵਿੱਚ ਵਿਦੇਸ਼ ਦੇ ਵਿੱਚ ਤੁਸੀਂ ਦਾਖਲਾ ਲੈ ਸਕੋਗੇ ਵਰਿਸ਼ਚਿਕ ਯਾਨੀ ਸਕਾਰਪੀਓ ਰਾਸ਼ੀ ਵਾਲੇ ਪਿਆਰ ਦੇ ਵਿੱਚ ਤਣਾਅ ਆ ਸਕਦਾ ਦਿਲ ਵੀ ਟੁੱਟ ਸਕਦਾ ਹੈ ਤੁਹਾਨੂੰ ਯਾਨੀ ਸੈਜਿਟੇਰੀਅਸ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਬਹੁਤ ਹੀ ਸੋਚ ਸਮਝ ਕੇ ਡਿਸੀਜਨਸ ਲੈਣ ਵਾਲਾ ਹੈ ਕੱਲ ਹੀ ਨਾ ਕਰੀਓ ਮਕਰ ਯਾਨੀ ਕੈਪਰੀਕੋਨ ਰਾਸ਼ੀ ਵਾਲੇ ਪ੍ਰਾਪਰਟੀ ਦੇ ਵਿੱਚ ਇਨਵੈਸਟਮੈਂਟ ਅੱਜ ਤੁਹਾਨੂੰ ਚੰਗਾ ਲਾਭ ਦੇ ਸਕਦੀ ਹੈ ਕੁੰਭ ਯਾਨੀ ਐਕੁਆਰੀਅਸ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਜਿਹੜਾ ਜ਼ਮੀਨ ਜਾਇਦਾਦ ਨਾਲ ਸੰਬੰਧਿਤ ਕੋਈ ਝਗੜਾ ਹੋ ਸਕਦਾ ਤੁਹਾਡੇ ਲਈ ਆਖਿਰ ਦੇ ਵਿੱਚ ਮੀਨ ਯਾਨੀ ਪਾਈਸਿਸ ਰਾਸ਼ੀ ਵਾਲੇ ਅੱਜ ਫੋਨ ਦੀ ਪਹਿਲੀ ਘੰਟੀ ਬਹੁਤ ਵਧੀਆ ਸਮਾਚਾਰ ਤੁਹਾਨੂੰ ਸੁਣਾ ਸਕਦੀ ਹੈ ਸੋ ਬੜੇ ਦਰਸ਼ਕ ਪੁੱਛਦੇ ਆ ਕਿ ਸੁਖਮਿੰਦਰ ਜੀ ਅਸੀਂ ਆਪ ਆ ਕੇ ਤੁਹਾਨੂੰ ਮਿਲਣਾ ਚਾਹੁੰਦੇ ਹਾਂ ਤੁਹਾਡੇ ਤੋਂ ਰਤਨ ਰੁਦਰਾਕਸ਼ ਲੈ ਕੇ ਪਾਉਣਾ ਚਾਹੁੰਦੇ ਹਾਂ ਵਾਸਤੂ ਦਾ ਵਿਜ਼ਿਟ ਕਰਵਾਉਣਾ ਚਾਹੁੰਦੇ ਹਾਂ ਆਪਣਾ ਟੇਵਾ ਦਿਖਾ ਕੇ ਆਪਣੀਆਂ ਸਮੱਸਿਆਵਾਂ ਦਾ ਪਰਾਮਰਸ਼ ਲੈਣਾ ਚਾਹੁੰਦੇ ਹਾਂ ਜਾਂ ਟੈਲੀਫੋਨਿਕ ਅਪੁਆਇੰਟਮੈਂਟ ਲੈਣਾ ਚਾਹੁੰਦੇ ਹਾਂ ਪਿਆਰੇ ਦਰਸ਼ਕੋ ਇਹਨਾਂ ਸਾਰਿਆਂ ਦੇ ਲਈ ਤੁਸੀਂ ਸਾਡਾ ਫੋਨ ਨੰਬਰ ਨੋਟ ਕਰ ਲਓ ਅਤੇ ਐਡਰੈਸ ਨੋਟ ਕਰ ਲਓ ਸਾਡਾ ਪਤਾ ਹੈ ਜੋਤ ਸ਼੍ਰੀ ਸੁਖਮਿੰਦਰ 30 ਸਰਾਭਾ ਨਗਰ ਲੁਧਿਆਣਾ ਪੰਜਾਬ ਇੰਡੀਆ ਫੋਨ ਨੰਬਰ 94-170-2533 ਤੇ 98-720-2533 ਸਾਡੇ ਇਸ ਪ੍ਰੋਗਰਾਮ ਨੂੰ ਤੁਸੀਂ ਫੇਸਬੁੱਕ ਦੇ ਉੱਤੇ ਯੂਟਿਊਬ ਦੇ ਉੱਤੇ ਕੈਨੇਡੀਅਨ ਟੀਵੀ ਚੈਨਲ ਚਾਂਜਰ ਟੀਵੀ ਦੇ ਉੱਤੇ ਵੀ ਦੇਖ ਸਕਦੇ ਹੋ ਕੱਲ੍ਹ ਫਿਰ ਮਿਲਾਂਗੇ ਕੱਲ੍ਹ ਤੱਕ ਲਈ ਨਮਸਕਾਰ